Subscribe to my channel and press the bell icon for latest updates. पहली मेरी बात है वे फकीर दी उर्से पाक दी महफले पाक दे अंदर अल्लाह दे नेक बंदे दी उर्से पाक दी महफले पाक दे अंदर पहला मेरा पैगाम है वे कि मुझ गुनागार समैत जितने तुसी सरकार दे गुलाम इस महफले पाक में तशरीफ फरमाओ अपनी अपनी जुबान दी सानू हिफाजत करनी चाहिए। मैं जुबान दा तुहानू होर एक गल दसा वंड करके बंदा मूंह विचों इकरार करदा कि मैं कबूल कीता दो जी आपस दे अंदर निकाह दी शक्ल दे अंदर इन्हां दे विचों होण वाली औलाद नसल चली ते पाक चली ਇਹ ਜ਼ੁਬਾਨ ਵਿੱਚੋਂ ਚੰਦ ਲਫ਼ਜ਼ ਨਿਕਲੇ ਨਾ ਐਡਾ ਮਜ਼ਬੂਤ ਰਿਸ਼ਤਾ ਬਣ ਗਿਆ। ਲੇਕਿਨ ਇਸੇ ਜ਼ੁਬਾਨ ਵਿੱਚੋਂ ਲਫ਼ਜ਼ ਨਿਕਲਣ ਕਿ ਮੈਂ ਤਲਾਕ ਦੇ ਛੱਡੀ ਉਹ ਮਜ਼ਬੂਤ ਰਿਸ਼ਤਾ ਜੁਦਾ ਹੋ ਗਿਆ ਟੁੱਟ ਗਿਆ ਉਹਦਾ ਆਪਸ ਵਿੱਚ ਕੋਈ ਰابطਾ ਬਾਕੀ ਨਾ ਰਿਹਾ। ਦਨਾ ਬੰਦਾ ਕੋਈ ਬੈਠਾ ਹੋਵੇ ਤੇ ਮੇਰੀ ਗੱਲ ਦਾ ਮੁੱਲ ਪਾਉਣ ਵਾਲਾ ਤੈਨੂੰ ਪਤਾ ਚੱਲ ਗਿਆ ਨਾ ਕਿ ਜ਼ੁਬਾਨ ਕਿੰਨੀ ਕੀਮਤੀ ਚੀਜ਼ ਹੈ। ਦੋ ਲਫ਼ਜ਼ ਮੂੰਹ ਵਿੱਚੋਂ ਰਾਜ਼ਾ ਮੰਦੀ ਨਾ ਲੱਗਰ ਇਜ਼ਹਾਰ ਕੀਤੇ ਨਾ ते रिश्ता बन गया ते नाराजगी ना लफ्ज मुंह विचो अदा कीते ते जुदाई हो गई। एक है तेरी जुबान एक है मेरे जैसे गुनागार बंदे दी जुबान लेकिन मैं जेडे अल्लाह दे पाक कुराने पाक विचो पाक लफ्ज पढ़े ने दे विच अल्लाह दी जाते पाक ने सिद्दीक अकबर दे पाक आका दी जुबान दा जिक्र खैर फरमाया है। साडा सारा दीन यह है ही इस बात का ना कि सरकार की जुबान उत्ते यकीन किया जाए हजूर की जुबान पर इतबार किया जाए। हजूर की जुबान उत्ते यकीन करन दा ना ही दीन है आका की जुबान उत्ते इतबार करन दा ना ही दीन है। मुलाजम हुसैन दे उत्ते कोई दलील पेश कर मैं जनाब की बारगाह च एक दलील ये उत्ते पेश लगिया कर आज इतना इजतमा मेरे सामने तशरीफ फरमाए असा सारे इस बात उत्ते ईमान रखने अकीदा रखने यकीन है सानू कि साडा अल्लाह है। एक बारी अपने लवां विचों फरमाओ अल्लाह इहदे विच कोई शको शुबा अल्लाह है तो मसीते आए हैं अल्लाह है तो सजदा कीता भाई साडा यकीन है कि अल्लाह है साडा दाता साडा हाजत रवा साडा मुश्किल कुशा जिदी बारगाह दे अंदर असी अपना सर झुकाने साडा पाक अल्लाह है सानू यकीन है इस बात उत्ते। मेरा दूसरा सवाल है कि अगर सारे दोस्तों नू यकीन है कि अल्लाह है तो कोई बंदा साढ़े उत्ते सवाल कर लवे तो साढ़े को पुछे भी तू जो आना अल्लाह है क्या तू अल्लाह वेखिया साडा जवाब है कि असी वेखिया नहीं भाई जो तो वेख्या नहीं फिर यकीन किवें कि अल्लाह है। तू दावा किया कि अल्लाह है जब वेख्या नहीं फिर तेरा यकीन किस तरह कि अल्लाह है। ओदा साडे कोल जवाब है वे कि असा वेख्या नहीं मगर जिस नबी फरमाया ना कि अल्लाह है ओदी जुबान एडी सच्ची है कि ओदी जुबान विचों कदी झूठ नहीं निकलिया। सुभान अल्लाह अगर फरमाओ तो अल्लाह की तस्बीह है तुसी फरमा सकते हो माशाल्लाह। दूसरी दलील दिना मस्जिद के अंदर मौजन अजान दिंदा है तुसी इरशाद फरमाओ मैं की आख्या शौक रखो अजान देन दा साडे दिल में शौक होना चाहिए कि असा अजान देईए अजान याद करो फिर अजान याद करन तो बाद मस्जिद विच अजान देन दा शौक रखो साडे दिल विच शौक होवे कि असा अजान देईए। अजान देना बहुत बड़ी बात है मेरी सरकार फरमांदे ने जिहड़ा बंदा मस्जिद विच आके अजान दिंदा ओदी अजान सुन के जितने बंदे मस्जिद विच आ गए जितना सवाब सारे नमाजियां नूं मिलदा है ना
ਇਹਨਾਂ ਸਾਰਿਆਂ ਦਾ ਸਵਾਬ ਇਕੱਠਾ ਕਰਕੇ ਅੱਲਾ ਉਸ ਮੁਅੱਜ਼ਨ ਨੂੰ ਅਤਾ ਫਰਮਾਉਂਦਾ ਹੈ। ਮਾਲਕ ਆਂਦਾ ਇਹ ਉਹ ਬੰਦਾ ਹੈ ਜਿਹਨੇ ਨੇਕੀ ਦੀ ਬੁਨਿਆਦ ਰੱਖੀ ਹੈ। ਅੱਜ ਕੱਲ੍ਹ ਕਈ ਬੰਦਿਆਂ ਨੂੰ ਆਖੀਏ ਕਿ ਯਾਰ ਅਜ਼ਾਨ ਦੇ ਅਤੇ ਉਹ ਫਰਮਾਉਂਦੇ ਨੇ ਜੀ ਸਾਨੂੰ ਸ਼ਰਮ ਆਉਂਦੀ ਹੈ। ਸ਼ਰਮ ਬੰਦੇ ਨੂੰ ਕਰਨੀ ਚਾਹੀਦੀ ਹੈ, ਗਾਲ ਕੱਢਦਿਆਂ ਸ਼ਰਮ ਕਰੋ, ਮਾਂ ਬਾਪ ਦੇ ਸਾਹਮਣੇ ਬੋਲਣ ਲੱਗਿਆਂ ਸ਼ਰਮ ਕਰੋ, ਅੱਲਾ ਦੇ ਕਿਸੇ ਨੇਕ ਔਰ ਮਕਬੂਲ ਬੰਦੇ ਦੀ ਬਾਰਗਾਹ ਵਿੱਚ ਬੋਲਣ ਲੱਗਿਆਂ ਸ਼ਰਮ ਕਰੋ, ਗਾਣੇ ਗਾਉਣ ਲੱਗਿਆਂ ਸ਼ਰਮ ਕਰੋ, ਭੈੜੇ ਲਫ਼ਜ਼ ਮੂੰਹ ਵਿੱਚੋਂ ਕੱਢਣ ਲੱਗਿਆਂ ਸ਼ਰਮ ਕਰੋ। ਤੇ ਰੱਬ ਦੀ ਅਜ਼ਾਨ ਦੇਣ ਲੱਗਿਆ ਕਿਹੜੀ ਸ਼ਰਮ ਹੈ? ਜਦੋਂ ਅਜ਼ਾਨ ਦਿੰਦਾ ਪਤਾ ਲੱਗਦਾ ਹੈ ਕਿ ਮੁਹੰਮਦ ਦਾ ਆਸ਼ਿਕ ਹੈ, ਤਾਈਓ ਤੇ ਮੁਸਤਫਾ ਦੇ ਨਾਂ ਦਾ ਹੋਕਾ ਬੁਲੰਦ ਪਿਆ ਕਰਦਾ ਹੈ। ਇਹ ਮੌਜ਼ਨ ਜਦੋਂ ਅਜ਼ਾਨ ਦਿੰਦਾ ਨਾ, ਅਜ਼ਾਨ ਵਿੱਚੋਂ ਇੱਕ ਲਫ਼ਜ਼ ਆਉਂਦਾ, ਮੈਂ ਜਨਾਬ ਨੂੰ ਸੁਣਾਉਣਾ ਚਾਹੁੰਦਾ। ਅਗਰ ਮੈਂ ਚੁੱਕ ਜਾਵਾਂ ਮੈਨੂੰ ਟੋਕਿਆ ਜਾਏ, ਨਾ ਚੁੱਕਾਂ ਤਾਂ ਫਿਰ ਮੈਂ ਨਾ ਰਲੀਓ, ਮੈਂ ਆਪਣੇ ਮੌਜੂ ਦੇ ਮੁਤਾਬਕ ਜਿਹੜੀ ਦਲੀਲ ਦਿਆਂਗਾ ਨਾ, ਉਹਦਾ ਸਵਾਦ ਆ ਜਾਏਗਾ। ਏਡੀ ਚੱਸ ਦੀ ਦਲੀਲ ਹੈ, ਇਸ ਅੰਦਾਜ਼ ਵਿੱਚ ਕਿਸੇ ਖਤੀਬ ਸ਼ਾਇਦ ਦਲੀਲ ਜਨਾਬ ਨੂੰ ਪਹਿਲੇ ਨਾ ਦਿੱਤੀ ਹੋਵੇ। ਉਂਝ ਇਹ ਮੇਰਾ ਦਾਅਵਾ ਨਹੀਂ ਕਿ ਮੇਰੀਆਂ ਗੱਲਾਂ ਨਵੀਆਂ ਨੇ, ਗੱਲਾਂ ਨਵੀਆਂ ਹੈ ਨਹੀਂ ਕੋਈ ਨਹੀਂ, ਗੱਲਾਂ ਤਾਂ 1400 ਸਾਲ ਪੁਰਾਣੀਆਂ ਨੇ। ਜਿਹੜੀਆਂ ਬੰਦਾ ਆਉਂਦਾ ਮੈਂ ਨਵੀਆਂ ਕਰਨਾ, ਉਹ ਵਾਧਾ ਕਰਦਾ ਅਤੇ ਜ਼ਿਆਦਤੀ ਕਰਦਾ। ਗੱਲਾਂ ਤਾਂ 1400 ਸਾਲ ਪੁਰਾਣੀਆਂ ਨੇ, ਹਜ਼ੂਰ ਦੇ ਦੀਨ ਦੀ ਬਰਕਤੇ ਇੱਕ ਗੱਲ ਹਜ਼ਾਰਾਂ ਵਾਰੀ ਵੀ ਬਿਆਨ ਕਰਦੇ ਜਾਓ, ਆਸ਼ਿਕ ਰੱਜਦਾ ਵੀ ਨਹੀਂ ਅਤੇ ਆਸ਼ਿਕ ਸੁਣਦਾ ਸੁਣਦਾ ਥੱਕਦਾ ਵੀ ਨਹੀਂ। ਮੌਜ਼ਨ ਜਦੋਂ ਅਜ਼ਾਨ ਦਿੰਦਾ ਉਹ ਫਰਮਾਉਂਦਾ ਅਸ਼ਹਾਦੋ ਅੱਲਾ ਇਲਾਹਾ, ਇਹ ਤੁਸਾਂ ਜ਼ਰਾ ਮੈਨੂੰ ਸੁਣਾਓ, ਅਸ਼ਹਾਦੋ ਇਹਦਾ ਮਨ ਆ ਤੁਸਾਂ ਫਰਮਾ ਦਿਓ, ਕਿਉਂਕਿ ਮੈਂ ਤਾਂ ਪੰਜਾਬੀ 'ਚ ਕਰਨਾ, ਤੁਸਾਂ ਜ਼ਰਾ ਉਰਦੂ 'ਚ ਇਰਸ਼ਾਦ ਫਰਮਾ ਦਿਓ। ਮੌਜ਼ਨ ਆਉਂਦਾ ਕਿ ਮੈਂ ਗਵਾਹੀ ਦਿੰਦਾ ਅੱਲਾ, ਉੱਚੀ ਆਖੋ ਬਈ, ਮੈਂ ਗਵਾਹੀ ਦੇਤਾ ਹੂੰ ਕਿ ਅੱਲਾ, ਇਹ ਮੌਜ਼ਨ ਆਉਂਦਾ ਅਜ਼ਾਨ ਵਿੱਚ, ਮੈਂ ਗਵਾਹੀ ਦਿੰਦਾ ਕਿ ਅੱਲਾ ਇੱਕ ਹੈ। ਮੈਂ ਨਾ ਕਿਸੇ ਵੇਲੇ ਤਾਂ ਮਿਹਰਬਾਨੀ ਕਰੋ ਫੈਸਲਾਬਾਦ ਦੇ ਦੋਸਤੋ, ਜਦੋਂ ਮੌਜ਼ਨ ਦੇਵੇ ਅਜ਼ਾਨ ਤਾਂ ਤੁਸੀਂ ਸਾਰੇ ਮਸਜਿਦ ਦੇ ਵਿੱਚ ਆ ਜਾਓ ਅਤੇ ਮੌਜ਼ਨ ਸਾਹਿਬ ਕੋਲੋਂ ਪੁੱਛੋ ਕਿ ਮੌਜ਼ਨ ਸਾਹਿਬ ਤੁਸਾਂ ਦਿੱਤੀ ਹੈ ਗਵਾਹੀ ਮਸੀਤੇ, ਵਾਹ ਵਜ਼ੂ ਹੋ ਕੇ ਫਿਰ ਮਸੀਤ ਦਾ ਤੁਸੀਂ ਸਪੀਕਰ ਖੋਲਿਆ, ਆਵਾਜ਼ ਤੁਹਾਡੀ ਪੂਰੇ ਫੈਸਲਾਬਾਦ ਸੁਣੀਏ, ਅਤੇ ਤੁਸਾਂ ਗਵਾਹੀ ਦਿੱਤੀ ਹੈ ਕਿ ਮੈਂ ਗਵਾਹੀ ਦਿੰਦਾ ਅੱਲਾ ਇੱਕ ਹੈ, ਅੱਲਾ ਵੇਖ ਲਿਆ ਹੀ। ਮੈਂ ਦੁਬਾਰਾ ਅਰਜ਼ ਕਰਨਾ ਜੀ, ਮੈਂ ਸਮਝਾ ਨਹੀਂ ਸਕਿਆ ਬਈ, ਮੌਜ਼ਨ ਜੋ ਆਉਂਦਾ ਮੈਂ ਗਵਾਹੀ ਦਿੰਦਾ ਅੱਲਾ ਇੱਕ ਹੈ, ਮੌਜ਼ਨ ਸਾਹਿਬ ਕਿ ਅੱਲਾ ਵੇਖ ਲਿਆ, ਤੂੰ ਵੇਖਿਆ ਅੱਲਾ? ਮੌਜ਼ਨ ਆਉਂਦਾ ਜੀ ਮੈਂ ਨਹੀਂ ਵੇਖਿਆ। ਅਤੇ ਅੱਲਾ ਦੇ ਬੰਦਿਆਂ ਜਦੋਂ ਵੇਖਿਆ ਨਹੀਂ, ਫਿਰ ਸਪੀਕਰ ਉੱਤੇ ਖਲੋ ਕੇ ਕਿਉਂ ਆਉਂਦਾ ਮੈਂ ਗਵਾਹੀ ਦਿੰਦਾ ਕਿ ਅੱਲਾ ਇੱਕ ਹੈ? ਅੱਲਾ ਦਾ ਨਾਂ ਲੈਣ ਲੱਗਿਆ ਵੀ ਕਈ ਬੰਦੇ ਇਹਸਾਨ ਝਾੜਦੇ ਨੇ ਵੀ ਡੋਗਰ 'ਤੇ ਇਹਸਾਨ ਝਾੜ ਦਈਏ, ਆਪਣੀ ਕਬਰ ਪਾਕ ਕਰਨ ਵਾਸਤੇ ਅੱਲਾ ਦਾ ਨਾਂ ਲਵੋ ਅਤੇ ਸੁਬਾਨ ਅੱਲਾ ਫਰਮਾਓ ਯਾਰ, ਅੱਲਾ ਦੀ ਤਸਵੀਰ ਪੜ੍ਹਦੇ ਰਿਹਾ ਕਰੋ। ਮੈਂ ਇੱਕ ਤੁਹਾਨੂੰ ਲਾਲਚ ਦੇ ਦਿਆਂ ਅਤੇ ਉਸ ਲਾਲਚ ਵਿੱਚ ਮੈਂ ਵੀ ਸ਼ਾਮਿਲ ਹਾਂ, ਅਤੇ ਤੁਸੀਂ ਵੀ ਜ਼ਰਾ ਸ਼ਾਮਿਲ ਹੋ ਜਾਓ। ਚੰਗੇ ਕੰਮ ਦਾ ਲਾਲਚ ਬੜੀ ਸਵਾਬ ਦੀ ਗੱਲ ਹੈ। ਕੁਰਾਨ ਦੇ ਪਾਕ ਲਫਜ਼ ਨੇ ਅੱਲਾ ਹਜ਼ੂਰ ਦੀ ਸ਼ਾਨ ਬਿਆਨ ਕਰਦਿਆਂ, ਸੋਹਣਾ ਅੱਲਾ ਕੁਰਾਨ ਪਾਕ ਵਿੱਚ ਫਰਮਾਉਂਦਾ, ਹਰੀ ਸੁਨ ਅਲੈਕੁਮ ਬਿਲ ਮੋਮਿਨੀਨਾ ਰਊਫੁਰ ਰਹੀਮ, ਮੇਰਾ ਨਬੀ ਵੀ ਹਰੀਸ ਹੈ ਕਿਸ ਬਾਤ ਦਾ? ਅਸੀਂ ਹਿਰਸ ਕਰਨੇ ਆ ਦੁਨਿਆਵੀ ਕੰਮ ਬਿਹਤਰ ਹੋ ਜਾਏ, ਲੇਕਿਨ ਨਬੀ ਇਸ ਬਾਤ ਦਾ ਹਿਰਸ ਫਰਮਾਉਂਦਾ ਕਿ ਅੱਲਾ ਦਾ ਕੋਈ ਬੰਦਾ ਜਹੰਨਮ ਦੀ ਅੱਗ ਤੋਂ ਬਚ ਕੇ ਜੰਨਤ ਦਾ ਹੱਕਦਾਰ ਬਣ ਜਾਏ। ਚੰਗੇ ਕੰਮ ਦਾ ਹਰੀਸ ਹੋਣਾ ਤੇ ਬੜੇ ਸਵਾਬ ਦੀ ਗੱਲ ਹੈ। ਮੈਂ ਇੱਕ ਤੁਹਾਨੂੰ ਲਾਲਚ ਲੱਗਿਆ ਦੇਣ, ਹੁਣ ਤੁਸੀਂ ਇਸ ਨੀਅਤ ਨਾਲ ਸੁਭਾਨ ਅੱਲਾ ਫਰਮਾਓ, ਜਿਨ੍ਹਾਂ ਦੇ ਮਾਂ ਬਾਪ ਜ਼ਿੰਦਾ ਨੇ ਉਹ ਇਸ ਵਾਸਤੇ ਆਖੋ ਕਿ ਸੁਭਾਨ ਅੱਲਾ ਦੀ ਬਰਕਤ ਨਾਲ ਅੱਲਾ ਮਾਪਿਆਂ ਨੂੰ ਸਿਹਤ ਦੇਵੇ, ਅਤੇ ਜਿਨ੍ਹਾਂ ਦੇ ਮਾਂ ਬਾਪ ਚਲੇ ਗਏ ਉਹ ਇਸ ਨੀਅਤ ਨਾਲ ਤਸਬੀਹ ਪੜ੍ਹੋ ਕਿ ਅਸੀਂ ਅੱਲਾ ਦਾ ਜ਼ਿਕਰ ਕਰਾਂਗੇ, ਅੱਲਾ ਸਾਡੇ ਮਾਪਿਆਂ ਦੇ ਗੁਨਾਹ ਮਾਫ਼ ਫਰਮਾਏਗਾ। ਜਿਹੜੇ ਜਿਹੜੇ ਬੰਦਿਆਂ ਦੇ ਦਿਲ ਵਿੱਚ ਮਾਂ ਬਾਪ ਦੀ ਮੁਹੱਬਤ ਹੈ, ਇੱਕ ਵਾਰੀ ਬਾ ਆਵਾਜ਼ੇ ਬੁਲੰਦ ਆਪਣਾ ਮੂੰਹ ਖੋਲ੍ਹੋ ਅਤੇ ਅੱਲਾ ਦੀ ਤਸਬੀਹ ਪੜ੍ਹੋ ਅਤੇ ਮਿਲ ਕੇ ਫਰਮਾਓ ਸੁਭਾਨ ਅੱਲਾ। ਮੌਜ਼ਨ ਜੋ ਗਵਾਹੀ ਦਿੰਦਾ ਕਿ ਮੈਂ ਗਵਾਹੀ ਦਿੰਦਾ ਅੱਲਾ ਇੱਕ ਹੈ, ਅਤੇ ਅੱਲਾ ਦੇ ਬੰਦਿਆਂ ਵੇਖ ਲਿਆ ਹੀ ਅੱਲਾ, ਅਹੇ ਨਹੀਂ, ਜਦੋਂ ਵੇਖਿਆ ਨਹੀਂ ਤਾਂ ਗਵਾਹੀ ਕੈਸੀ? ਗਵਾਹੀ ਵੀ ਮਸਜਿਦ ਦਾ ਸਪੀਕਰ ਖੋਲ ਕੇ ਐਡੀ ਉੱਚੀ ਆਵਾਜ਼ ਨਾਲ ਪਿਆਨ ਕਿ ਮੈਂ ਗਵਾਹੀ ਦਿੰਦਾ ਅੱਲਾ ਇੱਕ ਹੈ।
ਮੌਜ਼ਨ ਪੜ੍ਹਿਆ ਲਿਖਿਆ ਸੀ, ਉਹਨੇ ਜਵਾਬ ਦਿੱਤਾ, ਹੋ ਸਕਿਆ ਮੇਰੇ ਨਾਲ ਵੀ ਗੁੱਸਾ ਨਾ ਕਰੋ, ਇਹ ਜਿਹੜੀ ਮੈਂ ਗਵਾਹੀ ਦਿੱਤੀ ਹੈ ਨਾ, ਮੈਂ ਵੇਖਿਆ ਨਹੀਂ, ਮਗਰ ਜਿਸ ਨਬੀ ਦਾ ਮੈਂ ਕਲਮਾ ਪੜ੍ਹਿਆ ਮੈਨੂੰ ਮੁਹੰਮਦ ਦੀ ਜ਼ੁਬਾਨ ਉੱਤੇ ਯਕੀਨ ਹੈ ਕਿ ਉਹਨਾਂ ਦੇ ਮੂੰਹ ਵਿੱਚੋਂ ਜੋ ਨਿਕਲਿਆ ਹੱਕ ਅਤੇ ਸੱਚ ਨਿਕਲਿਆ, ਮੈਂ ਵੇਖਿਆ ਨਹੀਂ ਪਰ ਮੰਨਿਆ ਮੈਂ ਉਸਦੀ ਜ਼ੁਬਾਨ 'ਤੇ ਇਤਬਾਰ ਕਰਕੇ ਜਿਹਨੇ ਅੱਖਾਂ ਨਾਲ ਰੱਬ ਆਪ ਵੇਖਿਆ।